सतगुरु गरीब नवाज अंतर्यामी सच्चे पातशाह दसां पातशाहियां जी दी जागदी जोत प्रतक सतगुरु प्रगट गुरां की देह धन धन साहिब श्री गुरु ग्रंथ साहिब जी महाराज सच्चे पातशाह जी दी पावन हजूरी विखे धन गुरु हरगोबिंद साहब सच्चे पातशाह धन गुरु तेग बहादुर साहब जी दे पावन पवित्र स्थान ते सचखंड वासी ब्रह्म ज्ञानी बाबा जी बाबा बिशन सिंह साहब जी दे सलाना बरसी दे समागम की हाजरी भर रहे सरबत माई भाई गुरु खालसा जी हाजरी प्रवान करो प्यार सहत फतेह बुलाइए वाहिगुरु जी का खालसा वाहिगुरु जी की फतेह। जन्म मरण दहु मैं नाही जन पारे उपकारी आए जी दान दे भगती लायन हर स्यों लैन मिलाए। जिन्हां महापुरखां ने अपने जीवन दे विच जो पालना काली जो उन्होंने कठिन तपस्या कीती गुरु घर की टहल सेवा आप हथी कीती ते संगतां नूं गुरु की सेवा करन विच गुरमत विच जोड़न वास्ते महान गुरसिखी का प्रचार कीता। बाबा जी बाबा दीप सिंह साहब जी दी शहीदां दी मिसल दे जो के महापुरख सीने बसीने बाबा गुरमुख सिंह साहब जी बाबा साधु सिंह साहब जी बाबा बिशन सिंह साहब जी जिन्हां महापुरखां ने उस समय दे विच इत्थे श्री बाबा बकाला साहब जी विखे महान गुरधामां की सेवा करवाई भोरे साहब की सेवा दरबार साहब की सेवा बाबा गुरमुख सिंह साहब जी के समय बाकी जिन्नियां सेवावां अगे बाबा बिशन सिंह साहब जी ने महान सेवा करवाई जो गुंजां दे उत्ते सोना झलकदा है यह सेवा महान बाबा बिशन सिंह साहब जी ने करवाई। और तरने दल दे बेअंत गुरु पंथ दियां छाउणियां बहुत अस्थान गुरु घर दे और इतिहासिक अस्थानां दी सेवा भी बाबा जी ने करवाई। और जो गुरु साहब जी ने कृपा कीती गुरु साहब जी दे गुरु के पंथ दे जो महान कार्य हैं और निशान नगारा लै महापुरख बहुत दूर दरेडे ताई बिचरे हुणे हुणे साडे सत्कारयोग सिंह साहब ज्ञानी पूर्ण सिंह साहब जी हुणे दरसा रहे सन कि महापुरखां दे संतां दे रब दे प्यारियां दी जो कमाई है जो उन्हां दा त्याग ते वैराग वह कोई विखावे का नहीं हुंदा वह गुरु के प्यारे बाणी ते बाणे विच परपक महापुरख अंदरों ते बाहरों जिन्हां दा जीवन कहनी ते कथनी दे ओ करनी
जिन्हां दी कहनी ते करनी एक हुंदी है। ये नहीं भी कोई वचन होर कर दिता ते आप कुछ होर करदे होण। ओ गुरु साहिब जी दी दरसाई मर्यादा ते चलदियां आप उस मर्यादा दे धार्मिक होके त्यार प्रत्यार रहे। महापुरखां ने आप हथी बहुत सेवा कीती, बड़ी सेवा हथी बाबा जी ने कीती, क्योंकि उस समय विच बाबा गुरमुख सिंह साहब जी दे समय विच बाबा बिरी चंद साहब जी दे दसवें जथेदार सिंह साहब बाबा जी बाबा सोहन सिंह साहब जी जदों महापुरखां दे नाल मिलाप होया ते जदों सेवा गुरु घर दी बड़े प्यार दे नाल तां बाबा बिशन सिंह साहब जी भी नाल ही सन। इन्नी हसीन सेवा महापुरखां ने उस समय विच हरी देग लंगर दी सेवा गुरु घर दे इमारतां दी गुरु के पंथ विच जो भी कार्ज हन उन्हां पंथक कार्जां विच आप मूहरे होके खड़दे सन ते जिहड़ा भी कोई पंथक गुरमता सी ਉਹ ਇਹਨਾਂ ਮਹਾਂਪੁਰਖਾਂ ਦੇ ਗੁਰਮਤੇ ਨੂੰ ਬਹੁਤ ਵੱਡਾ ਉਹ ਜੋ ਵੀ ਗੁਰਮਤਾ ਪੰਥ ਦਾ ਮਹਾਂਪੁਰਖ ਵਿਚਾਰਦੇ ਸਨ ਉਹ ਪੰਥ ਦੀ ਚੜ੍ਹਦੀ ਕਲਾ ਵਾਸਤੇ ਮੰਨਿਆ ਜਾਂਦਾ ਸੀ। ਸੋ ਇਸ ਕਰਕੇ ਉਹਨਾਂ ਮਹਾਂਪੁਰਖਾਂ ਦੇ ਜੀਵਨ ਦੇ ਮੁਤਲਕ ਬਹੁਤ ਬਚਨ ਜਿਹੜੇ ਨੇ ਉਹ ਕਈ ਗੁਰਮੁਖ ਪਿਆਰੇ ਜਿਹੜੇ ਨੇ ਉਹ ਬਚਨ ਨਾਲ ਹੀ ਲੈ ਗਏ। ਕਈ ਬਚਨ ਜਿਹੜੇ ਯਾਦ ਸੀ ਉਹ ਕਈਆਂ ਨੇ ਯਤਨ ਕੀਤਾ ਕਿ ਉਹਨਾਂ ਨੂੰ ਲਿਖਿਆ ਵੀ ਜਾਵੇ, ਕਿਉਂਕਿ ਮਹਾਂਪੁਰਖਾਂ ਦਾ ਜੀਵਨ ਇੱਕ ਮਾਰਗ ਦਰਸ਼ਨ ਹੁੰਦਾ, ਆਉਣ ਵਾਲਿਆਂ ਨੂੰ ਗੁਰੂ ਕੀ ਸਿੱਖੀ ਦੇ ਮਾਰਗ 'ਤੇ ਚੱਲਣ ਦਾ ਉਹ ਇੱਕ ਬਹੁਤ ਵੱਡਾ ਮਾਰਗ ਦਰਸ਼ਨ ਕਰਦਾ ਹੈ। ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰ 'ਤੇ ਮਹਾਂਪੁਰਖਾਂ ਨੇ ਗੁਰੂ ਪੰਥ ਦੀ ਸੇਵਾ ਦੇ ਜੋ ਮਹਾਨ ਕਾਰਜ ਕੀਤੇ ਉਹ ਆਪਣੀ ਮਿਸਾਲ ਆਪ ਹਨ। ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ, ਜੋ ਕਿ ਅੱਜ ਬਾਬਾ ਜੀ ਦੇ ਬਹੁਤ ਹੀ ਜੋ ਬਰਸੀ ਦੇ ਦਿਹਾੜੇ ਦੇ ਸਮਾਗਮ ਵਿੱਚ ਸੰਗਤਾਂ ਦੂਰਾਂ ਦਰੇਡਿਆਂ ਤੋਂ ਪਹੁੰਚ ਕੇ ਬੜੇ ਪਿਆਰ ਨਾਲ ਸ਼ਰਧਾ ਨਾਲ ਹਾਜ਼ਰੀ ਭਰ ਰਹੇ ਹਾਂ ਸਾਰੇ ਹੀ, ਕਿਉਂਕਿ ਆਪਣਾ ਫਰਜ਼ ਵੀ ਹੈ। ਸੋ ਸਤਿਗੁਰੂ ਕਿਰਪਾ ਕਰਨ, ਜਿਵੇਂ ਜਿਵੇਂ ਗੁਰੂ ਕੇ ਪੰਥ ਦੀ ਸੇਵਾ ਦਾ ਕਾਰਜ ਹੈ, ਅੱਜ ਤਰਨੇ ਦਲ ਦੇ ਮੌਜੂਦਾ ਮੁਖੀ ਮਹਾਂਪੁਰਖ ਸੰਤ ਬਾਬਾ ਮੱਖਣ ਸਿੰਘ ਸਾਹਿਬ ਜੀ, ਉਹਨਾਂ ਦੀ ਸਿਹਤ ਕੁਝ ਠੀਕ ਨਹੀਂ ਹੈ। ਮੀਤ ਜਥੇਦਾਰ ਸਿੰਘ ਸਾਹਿਬ ਬਾਬਾ ਗੱਜਣ ਸਿੰਘ ਸਾਹਿਬ ਜੀ ਸਾਰੀ ਜੋੜ ਮੇਲੇ ਦੀ ਦੇਖ ਰੇਖ ਪਿਆਰ ਦੇ ਨਾਲ ਮਹਾਂਪੁਰਖਾਂ ਦੇ ਜੋੜ ਮੇਲੇ ਨੂੰ ਮਨਾਉਂਦਿਆਂ ਹੋਇਆ ਔਰ ਨਾਲ ਹਾਜ਼ਰੀਆਂ ਭਰ ਰਹੇ ਨੇ ਸੰਤ ਬਾਬਾ ਗੁਰਦੇਵ ਸਿੰਘ ਸਾਹਿਬ ਜੀ। ਸੋ ਗੁਰੂ ਕੇ ਪਿਆਰਿਓ, ਉਹ ਮਹਾਂਪੁਰਖਾਂ ਦੇ ਪਿਆਰ ਦੀ ਖਿੱਚੀ ਐਸੀ ਹੈ ਕਿ ਉਹ ਦੂਰੋਂ ਵੀ ਖਿੱਚ ਕੇ ਲੈ ਆਉਂਦੇ। ਇਹ ਕਸ਼ਿਸ਼ ਹੁੰਦੀ ਹੈ ਮਹਾਂਪੁਰਖਾਂ ਦੇ ਉਹਨਾਂ ਦੇ ਪਿਆਰ ਦੀ, ਉਹਨਾਂ ਦੇ ਦਰਸ਼ਨਾਂ ਦੀ ਝਲਕ, ਜਿਨ੍ਹਾਂ ਨੇ ਵੀ ਉਹਨਾਂ ਦੇ ਦਰਸ਼ਨ ਕੀਤੇ, ਬਚਨ ਸੁਣੇ, ਉਹ ਬਾਬਾ ਜੀ ਦੇ ਦਿਹਾੜੇ 'ਤੇ ਭਾਵੇਂ ਕਿਤੇ ਵੀ ਕੋਈ ਹੋਵੇ ਉਹਦਾ ਯਤਨ ਹੁੰਦਾ ਕਿ ਬਾਬਾ ਜੀ ਦੀ ਬਰਸੀ ਦੇ ਸਮਾਗਮ 'ਤੇ ਹਾਜ਼ਰੀ ਲੱਗ ਜਾਵੇ। ਸੋ ਗੁਰੂ ਕੇ ਪਿਆਰਿਓ,
ਇਹ ਮਹਾਨ ਉਪਰਾਲਾ ਹੈ ਜੋ ਕਿ ਸਿੱਖ ਚੈਨਲ ਵਾਲੇ ਉਹ ਵੀ ਸੇਵਾ ਕਰ ਰਹੇ ਨੇ ਕਿਉਂਕਿ ਦੂਰ ਦੁਰਾਡੇ ਵਿਦੇਸ਼ ਦੀਆਂ ਸੰਗਤਾਂ ਨੂੰ ਵੀ ਇਹ ਦਰਸ਼ਨ ਦਿਦਾਰਾ ਹੋ ਰਿਹਾ ਹੈ। ਆਪ ਸਾਰੀਆਂ ਸੰਗਤਾਂ ਵਡਭਾਗੀ ਹੋ ਰਹੇ ਹੋ। ਸੋ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ, ਗੁਰੂ ਕੇ ਪੰਥ ਵਿੱਚ ਏਕਤਾ ਪਿਆਰ ਪ੍ਰਸਾਦ ਸਤਿਗੁਰੂ ਬਖਸ਼ਣ, ਗੁਰੂ ਕੇ ਪੰਥ ਦੇ ਚੜ੍ਹਦੀ ਕਲਾ ਦੇ ਕਾਰਜ ਔਰ ਗੁਰੂ ਖਾਲਸੇ ਦਾ ਬੋਲਬਾਲਾ ਲੈਂਦੇ ਤੋਂ ਚੜ੍ਹਦੇ ਦਾਈ ਜੋ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ। ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ, ਗੁਰੂ ਪੰਥ ਵਿੱਚ ਸਤਿਗੁਰੂ ਹਮੇਸ਼ਾ ਹੀ ਅੰਗ ਸੰਗ ਹੋ ਕੇ ਵਰਤਦੇ ਨੇ। ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਬਚਨ ਨੇ, ਹਉ ਖਾਲਸੇ ਕਾ ਖਾਲਸਾ ਮੇਰੋ ਪੋਤ ਪੋਤ ਸਾਗਰ ਗੁੰਦੇਰੋ। ਸਾਹਿਬ ਜੀ ਕਿਰਪਾ ਕਰਨ, ਸੱਚੇ ਪਾਤਸ਼ਾਹ ਔਰ ਮਹਾਂਪੁਰਖਾਂ ਦੇ ਦਰਸਾਏ ਹੋਏ ਮਾਰਗ 'ਤੇ ਚੱਲਣ ਦਾ ਸਾਨੂੰ ਬਲ ਬਖਸ਼ਣ ਔਰ ਗੁਰੂ ਪੰਥ ਦੀ ਗੁਰੂ ਘਰ ਦੀ ਸੇਵਾ ਜਿਵੇਂ ਮਹਾਂਪੁਰਖਾਂ ਨੇ ਘਾਲਣਾ ਘਾਲੀ ਔਰ ਚੜ੍ਹਦੀ ਕਲਾ ਗੁਰੂ ਕੇ ਪੰਥ ਦੀ ਅਨੇਕਾਂ ਹੀ ਨਿਸ਼ਾਨ ਸਾਹਿਬ ਤਲਾ ਕੇ ਗੁਰਦੁਆਰੇ ਸਾਹਿਬ ਸਰੋਵਰ ਔਰ ਮਹਾਨ ਕਾਰਜ ਸਕੂਲਾਂ ਦੇ ਇਸੇ ਤਰ੍ਹਾਂ ਪਰ ਵਿਕਾਰ ਦੇ ਕਾਰਜ ਮਹਾਂਪੁਰਖਾਂ ਨੇ ਕੀਤੇ। ਸੋ ਸਤਿਗੁਰੂ ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਗੁਰੂ ਕੇ ਪਿਆਰਿਓ ਦਲ ਬਾਬਾ ਵਿਧੀ ਚੰਦ ਸਾਹਿਬ ਜੀ ਵੱਲੋਂ ਬਹੁਤ ਹੀ ਪਿਆਰ ਸਤਿਕਾਰ ਸਹਿਤ ਬਾਬਾ ਜੀ ਦੇ ਮਹਾਨ ਘਾਲਣਾ ਨੂੰ ਨਮਸਕਾਰ ਕਰਦਿਆਂ ਹੋਇਆ ਦਾਸ ਹਾਜ਼ਰੀ ਗੁਰੂ ਚਰਨਾਂ ਵਿੱਚ ਆਪ ਸੰਗਤਾਂ ਦੇ ਸਨਮੁਖ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਬਾਬਾ ਜੀ ਦੀ ਬਰਸੀ 'ਤੇ ਹਾਜ਼ਰ ਹੋਏ। ਆਪ ਸੰਗਤਾਂ ਨੇ ਪਿਆਰ ਸਹਿਤ ਹਾਜ਼ਰੀ ਪ੍ਰਵਾਨ ਕਰਨੀ। ਗੁਰੂ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਸਾਰੇ ਜੁੜ ਮਿਲ ਕੇ ਗੁਰੂ ਘਰ ਦੀ ਸੇਵਾ ਦਾ, ਗੁਰੂ ਪੰਥ ਦੇ ਕਾਰਜਾਂ ਦਾ, ਸਾਰਾ ਹੀ ਪੰਥ ਮਿਲ ਜੁਲ ਕੇ ਗੁਰੂ ਪੰਥ ਦੀ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਦੇ ਰਹੋ। ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ, ਹਾਜ਼ਰੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਪਿਆਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।